ਤੇ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ ਕਾਰਡਬੋਰਡ ਦੀ ਆ ਨਿਊ ਤਿਆਰ ਕੀਤੀ ਕਾਰਡਬੋਰਡ ਆਪਾਂ ਦੇਖ ਸਕਦੇ ਤੁਸੀਂ। ਤੇ ਵੀਡੀਓ ਵਧੀਆ ਲੱਗੀ ਤਾਂ ਸਾਡਾ ਜਿਹੜਾ ਚੈਨਲ ਕਾਰਪੈਂਟਰ JP ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਹੋਰ ਵੀ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਆ ਦੇਖੋ ਤੁਸੀਂ ਠੀਕ ਹੈ ਜੀ, ਕਾਰਡਬੋਰਡ ਆਪਾਂ ਬਣਾਉਣੀ ਤੇ ਇਹਦਾ ਸਾਈਜ਼ ਹੈਗਾ ਆ 11 ਫੁੱਟ ਲੰਬਾਈ ਹੈ ਜੀ, 10 ਫੁੱਟ ਚੜਾਈ ਹੈ। ਦੇਖ ਸਕਦੇ ਤੁਸੀਂ ਆਹ ਡਰੋ ਬਣਾਈ ਹੈ ਥੱਲੇ। ਤੁਹਾਨੂੰ ਇੱਕ ਵਾਰੀ ਦੁਬਾਰਾ ਫੀਲ ਕਰੀਏ, ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਿਓ। ਠੀਕ ਹੈ ਜੀ, ਅੱਜ ਤੁਸੀਂ ਆਹ ਲਓ ਡਰੈਸਿੰਗ ਟੇਬਲ ਬਣਾਇਆ ਆਪਾਂ ਜਿੱਦਾਂ। ਠੀਕ ਹੈ ਜੀ, ਡਰੈਸਿੰਗ ਇੱਥੇ ਗਲਾਸ ਲੱਗੂਗਾ ਡੋਰ 'ਚ, ਇੱਧਰਲੇ ਪਾਸੇ ਵੀ ਡਰੈਸਿੰਗ ਦੇ ਨਾਲ ਦਊਗਾ। ਆਹ ਲਓ ਇੱਧਰ ਆਪਾਂ ਕੱਪੜੇ ਵਗੈਰਾ ਰੱਖ ਸਕਦੇ, ਇਹਦੇ ਵਿੱਚ ਕੁਛ ਵੀ ਰੱਖ ਸਕਦੇ। ਆਹ ਲਓ ਜੀ, ਇੱਧਰ ਥੱਲੇ ਬੈਗ ਆ ਸਕਦੇ, ਬਾਹਰੋਂ ਜੇ ਕੋਈ ਆਇਆ ਹੋਵੇ ਉੱਤੇ ਫੇਰ ਕੱਪੜੇ ਆ ਸਕਦੇ। ਆਹ ਲਓ ਥੱਲੇ ਡਰੋ ਬਣਾ ਕੇ ਆ ਵਧੀਆ ਤੇ ਖੁੱਲ੍ਹੇ ਡਰੋ ਬਣਾਏ। ਠੀਕ ਆ ਜੀ, ਐਨ ਤਸੱਲੀ ਦੇ ਨਾਲ ਬਣਾਈਆਂ ਡਰੋ ਦੇਖ ਸਕਦੇ ਤੁਸੀਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਸਾਡਾ ਜਿਹੜਾ ਚੈਨਲ ਕਾਰਪੈਂਟਰ JP ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। Thank you.